ਉਸ ਲੋ ਜੀ ਇਹ ਆ ਗਿਆ ਇੱਛਾ ਪੂਰਤੀ ਮੰਦਿਰ। ਜੈ ਮਾਤਾ ਦੀ ਜੀ। ਪਿਛਲੀ ਵੀਡੀਓ 'ਚ ਆਪਾਂ ਹੋਟਲ ਤੱਕ ਪਹੁੰਚ ਚੁੱਕੇ ਸੀ ਅਤੇ ਅੱਜ ਆਪਾਂ ਚੜ੍ਹਾਈ ਕਰਾਂਗੇ। ਇਹ ਸੂਬਾ ਦਾ ਵਿਊ ਆ ਜੀ, ਸਾਹਮਣੇ ਬਰਫ਼ ਪੈ ਰਹੀ ਆ ਪਵਨ 'ਤੇ। ਅਤੇ ਜੋ ਆਪਣੇ ਰੂਮ ਲਿੱਤਾ ਸੀ ਉਹ ਇਹ ਹੋਟਲ ਸੀਗਾ, ਪ੍ਰੇਮ ਪੈਲਸ। ਤਕਰੀਬਨ 1200 ਦੇ ਵਿੱਚ ਆਪਾਂ ਨੂੰ ਰੂਮ ਮਿਲ ਗਿਆ ਸੀ। ਇਹ ਠੀਕ ਸੀ, ਮਤਲਬ ਰਾਤ ਗੁਜ਼ਾਰਨ ਲਈ ਠੀਕ ਸੀਗਾ। ਅਤੇ ਟੈਕਸੀ ਨੇ ਆਪਾਂ ਨੂੰ ਇੱਥੇ ਤੱਕ ਉਤਾਰਿਆ ਜੀ। ਅਤੇ ਇੱਥੋਂ ਬਾਣ ਗੰਗਾ ਦੀ ਦੂਰੀ ਕੁਛ 1.5 ਕਿਲੋਮੀਟਰ ਰਹਿ ਜਾਂਦੀ ਆ। ਅਤੇ ਇੱਥੇ ਨਾ ਜੀ ਇੱਕ ਆਈ ਕਾਰਡ ਬਣਦੇ ਨੇ, ਰਜਿਸਟ੍ਰੇਸ਼ਨ ਕਾਰਡ। ਆਪਾਂ ਤਾਂ ਸਟੇਸ਼ਨ ਤੋਂ ਲੈ ਲਏ ਸੀਗੇ, ਅਤੇ ਤੁਸੀਂ ਇੱਥੋਂ ਬੱਸ ਸਟੈਂਡ ਚੌਂਕ ਆ ਉੱਥੋਂ ਹੀ ਮਿਲ ਜਾਂਦੇ ਨੇ, ਉੱਥੋਂ ਫ੍ਰੀ ਮਿਲਦੇ ਨੇ, ਕੋਈ ਪੈਸਾ ਨਹੀਂ। ਅਤੇ ਆਪਣੇ ਆਧਾਰ ਕਾਰਡ ਦਿਖਾ ਕੇ ਉੱਥੋਂ ਕਾਰਡ ਜ਼ਰੂਰ ਲੈ ਲਿਓ। ਜੋ ਤੁਸੀਂ ਕੱਲ੍ਹ ਅੱਧ ਕਵਰੀ ਟ੍ਰੇਨ 'ਚ ਦੇਖਿਆ ਸੀਗਾ ਉਹ ਮੰਦਿਰ ਆ ਜੀ ਸਾਹਮਣੇ। ਉਹ ਸਾਹਮਣੇ ਐਂਟਰੀ ਪੁਆਇੰਟ ਆ ਜੀ, ਉੱਥੋਂ ਆਪਣੀ ਜੋ ਰਜਿਸਟ੍ਰੇਸ਼ਨ ਕਾਰਡ ਹੋਊਗਾ ਉਹਦੀ ਚੈਕਿੰਗ ਹੋਊਗੀ। ਇਸ ਲਈ ਤੁਹਾਨੂੰ ਪਹਿਲਾਂ ਇਨਫੋਰਮ ਕੀਤਾ ਕਿ ਤੁਸੀਂ ਆਪਣਾ ਕਾਰਡ ਜ਼ਰੂਰ ਬਣਵਾ ਲਿਓ। ਲਓ ਜੀ ਇਹ ਆ ਗਿਆ ਇੱਛਾ ਪੂਰਤੀ ਮੰਦਿਰ। ਇਸ ਤੋਂ ਥੋੜ੍ਹਾ ਅੱਗੇ ਆਊਗਾ ਚਰਨ ਪਾਦੂਗਾ, ਜਿੱਥੇ ਮਾਤਾ ਰਾਣੀ ਨੇ ਚਰਨ ਪਾਏ ਸੀ ਅਤੇ ਉੱਥੋਂ ਅਲੋਪ ਹੋ ਕੇ ਅੱਧ ਕੁਆਰੀ ਚਲੇ ਗਏ ਸੀ। ਜੋ ਸਾਹਮਣੇ ਮੰਦਿਰ ਹੈ ਨਾ ਜੀ, ਇਹ ਸ਼ਿਵ ਜੀ ਦਾ ਮੰਦਿਰ ਆ, ਸ਼ੰਕਰਾਚਾਰਿਆ ਮੰਦਿਰ ਆ। ਇਹਦਾ ਕੰਮ ਵਿੱਚ ਵਿੱਚ ਰੋਕਤਾ ਸੀ ਬਾਂਦੇ ਬਾਂਦੇ। ਇਹ ਮੰਦਿਰ ਆਪਾਂ ਨੂੰ ਅੱਧ ਕੁ ਵਾਰੀ ਤੱਕ ਦਿਖੂਗਾ। ਤੇ ਆ ਭੈਣਾਂ ਨੇ ਇੱਥੋਂ ਜਲਜੀਰੇ ਦੀਆਂ ਪੂੜੀਆਂ ਲਿੱਤੀਆਂ ਨੇ ਤੇ ਕਹਿੰਦੇ ਡਰਿੰਕ ਤਿਆਰ ਕਰਾਂਗੇ। ਤੇ ਪਾਣੀ ਵਿੱਚ ਮਿਲਾ ਕੇ ਘਰੋਂ ਅਸੀਂ ਨਿੰਬੂ ਲੈ ਕੇ ਆਏ ਸੀਗੇ। ਇਹ ਤੁਸੀਂ ਨਿੰਬੂ ਨੂੰ ਮਤਲਬ ਮਿਲਾ ਕੇ ਨਾ ਪੀ ਸਕਦੇ ਹੋ, ਇਹਦੇ ਨਾਲ ਨਾ ਤੁਹਾਡੀ ਐਨਰਜੀ ਮਿਲਦੀ ਆ। ਬਾਕੀ ਆਪਣਾ ਕੈਂਡੀ ਵਗੈਰਾ ਨਾਲ ਜ਼ਰੂਰ ਲੈ ਕੇ ਆਈ ਹੋ, ਹੈ ਨਾ, ਉਹਨਾਂ ਨੂੰ ਸਾਹ ਲੈਣ 'ਚ ਦਿੱਕਤ ਨਹੀਂ ਹੁੰਦੀ। ਬਾਕੀ ਚੋਕਲੇਟ ਵਗੈਰਾ ਵੀ ਲੈ ਆਈ ਹੋ ਸਕੇ ਤਾਂ। ਅਤੇ ਨਾਈਫ ਵਗੈਰਾ ਇੱਥੇ ਅਲਾਊਡ ਹੈ ਨਹੀਂ, ਅਤੇ ਅਸੀਂ ਦਿਮਾਗ ਲਾ ਕੇ ਫਿਰ ਗਲਾਸ ਨਾਲ ਹੀ ਨਿੰਬੂ ਕੱਟਿਆ। ਇਹ ਗਿਆ ਨਿੰਬੂ, ਜਲਜੀਰਾ ਖਾਨੇ ਵਿੱਚ ਪਾਤਾ। ਇਹਦਾ ਇੱਕ ਬੈਨੀਫਿਟ ਆ, ਤੁਹਾਡਾ ਗਲਾ ਨਹੀਂ ਸੁੱਕੂਗਾ, ਚੜ੍ਹਾਈ ਚੜ੍ਹਨ 'ਚ ਥੋੜ੍ਹੀ ਆਸਾਨੀ ਹੋਊਗੀ, ਹੈ ਨਾ, ਦਿੱਕਤ ਨਹੀਂ ਹੋਊਗੀ। ਇੱਕ ਆ ਜਾਂਦਾ ਜੀ ਸਾਡੇ ਵਾਲਾ। ਇਹ ਆ ਗਿਆ ਜੀ ਚਰਨ ਪਾਦੁਕਾ ਮੰਦਿਰ।
ਇਹ ਆ ਗਿਆ ਜੀ ਕਟਰਾ ਸਿਟੀ ਦਾ ਵਿਊ, ਅਤੇ ਉੱਥੋਂ ਨੀਚੋਂ ਆਏ ਹਾਂ ਆਪਾਂ, ਅਤੇ ਉਹ ਸਾਹਮਣੇ ਸ਼ੰਕਰਾਚਾਰਿਆ ਮੰਦਿਰ ਵੀ ਤੁਹਾਨੂੰ ਦਿਖ ਰਿਹਾ ਹੋਣਾ। ਤੇ ਰਸਤੇ ਵਿੱਚ ਆਪਾਂ ਲਿੱਤਾ ਬ੍ਰੇਕ, ਤੇ ਆਪਾਂ ਅੱਧ ਕੁਆਰੀ ਪਹੁੰਚ ਗਏ ਜੀ। ਇਹ ਦੇਖੋ ਜੀ ਕਟਰਾ ਸਿਟੀ ਬਿਲਕੁਲ ਜੰਨਤ ਦੇ ਰੂਪ ਵਿੱਚ। ਇਹ ਦੇਖ ਕੇ ਯਕੀਨ ਨਹੀਂ ਹੁੰਦਾ ਕਿ ਆਪਾਂ ਇੰਨੀ ਉੱਚੀ ਆ ਗਏ ਹਾਂ ਜੀ। ਬਸ ਮਾਤਾ ਰਾਣੀ ਸ਼ਕਤੀ ਦਿੰਦੀ ਆ, ਜੈਕਾਰੇ ਲਾ ਲਾ ਕੇ ਚੜ੍ਹਾਈ ਚੱਲੀ ਚਲੋ। ਅਤੇ ਆਪਾਂ ਇੱਥੇ ਯਾਦਗਾਰੀ ਲਈ ਕੀਤੀ ਇੱਕ ਦੋ ਫੋਟੋ ਕਲਿੱਕ। ਆ ਗਿਆ ਜੀ ਸਾਹਮਣੇ ਅੱਧ ਕੁਆਰੀ। ਮਟਰ ਦੇਵਾਂ ਮਟਰ ਜੀ। ਆਪਾਂ ਅੱਧ ਕੁਆਰੀ ਪਹੁੰਚ ਗਿਆ ਜੀ, 7 ਕਿਲੋਮੀਟਰ ਦੀ ਚੜ੍ਹਾਈ ਚੜ੍ਹ ਕੇ ਅੱਧ ਕੁਆਰੀ ਮਾਤਾ ਮੰਦਿਰ ਆਉਂਦਾ ਹੈ। ਇੱਥੇ ਮਾਤਾ ਦੀ ਗਰਭ ਜੂਨ ਗੁਫਾ ਹੈ, ਜਿੱਥੇ ਕਿਹਾ ਜਾਂਦਾ ਕਿ ਮਾਤਾ 9 ਮਹੀਨੇ ਗੁਫਾ ਵਿੱਚ ਰਹੀ ਸੀ। ਜਿਵੇਂ ਇੱਕ ਬੱਚਾ ਆਪਣੀ ਮਾਂ ਦੇ ਪੇਟ ਵਿੱਚ 9 ਮਹੀਨੇ ਰਹਿੰਦਾ ਹੈ ਨਾ, ਬਿਲਕੁਲ ਐਵੇਂ। ਇੱਥੇ ਮਾਰਕੀਟ ਆ, ਪੂਜਾ ਭੋਜਨਾਲਿਆ ਆ, ਵੀ ਜਨਰਲ ਸਟੋਰ, ਪੂਜਾ ਹਾਲ, ਭੋਜਨਾਲਿਆ, ਸਾਗਰ ਰਤਨਾ, ਮੈਕਡੋਨ, ਬੀਕਾਨੇਰ ਸਾਹਿਬ ਹੈ ਇੱਥੇ। ਇਹ ਪੁਰਾਣਾ ਰਸਤਾ ਇਹ ਮੰਦਰ ਆ ਜੀ, ਅੱਧ ਕੁਆਰੀ ਦਾ ਗੁਫਾ ਦਾ ਰਸਤਾ, ਅਤੇ ਇਹ ਪੁਰਾਣਾ ਰਸਤਾ, ਉਹ ਸਾਹਮਣੇ ਜੋ ਗੁਫਾ ਵਾਲਾ ਉਹ ਨਵਾਂ ਰਸਤਾ। ਅਤੇ ਉੱਧਰੋਂ ਪੁਰਾਣਾ ਮਾਰਗ ਆ ਅਤੇ ਇੱਧਰੋਂ ਨਵਾਂ ਮਾਰਗ ਆ।
ਤੇ ਜਿਹੜਾ ਇਹ ਆਪਣਾ ਮੰਦਰ ਆ ਮਾਤਾ ਦਾ ਅੱਧ ਕੁਵਾਰੀ ਦਾ। ਚਲੋ ਫਿਰ ਜ਼ਿਆਦਾ ਬੈਟਰ ਇਹੀ ਰਹੂਗਾ ਕਿ ਤੁਸੀਂ ਅੱਧ ਕੁਵਾਰੀ ਤੋਂ ਬਾਅਦ ਨਵੇਂ ਮਾਰਗ ਤੋਂ ਜਾਓ, ਕਿਉਂਕਿ ਇੱਥੇ ਨਾ ਤਾਂ ਖੱਚਰ ਵਗੈਰਾ ਆਉਂਦੇ ਅਤੇ ਰਸਤਾ ਵੀ ਥੋੜ੍ਹਾ ਸਾਫ਼ ਸੁਥਰਾ ਅਤੇ ਵਧੀਆ ਬਣਿਆ ਹੋਇਆ, ਨਿਊ ਬਣਿਆ ਹੋਇਆ। ਵਾਸ਼ਰੂਮ ਵਗੈਰਾ ਸੁਵਿਧਾ ਬਹੁਤ ਅੱਛੀ ਆ ਅਤੇ ਗਰਮ ਪਾਣੀ, ਠੰਡੇ ਪਾਣੀ, ਮਿਕਸ ਪਾਣੀ ਦੀ ਵੀ ਅੱਛੀ ਸੁਵਿਧਾ ਇੱਥੇ। ਅਤੇ ਉਹ ਉੱਥੇ ਜਾਣਾ ਆਪਾਂ ਸਾਹਮਣੇ, ਉਹ ਜਾਂਦਾ ਹੈਲੀਕਾਪਟਰ। ਇਹ ਆ ਨਵਾਂ ਰਸਤਾ, ਨਾ ਇੱਥੇ ਘੋੜੇ ਨਾ ਕੁਛ ਹੋਰ, ਬਸ ਅਜੇ ਬੈਟਰੀ ਕਾਰ ਚੱਲਦੀ ਆ, ਉਹ ਇੰਨੀ ਦਿੱਕਤ ਨਹੀਂ ਦਿੰਦੀ। ਸਾਫ਼ ਸਫਾਈ ਆ, ਵਾਸ਼ਰੂਮ ਦੀ ਸੁਵਿਧਾ, ਪਾਣੀ ਦੀ ਸੁਵਿਧਾ ਵਾਧੂਗਾ। ਅਤੇ ਇੱਥੇ ਕਰਦੇ ਆਪਾਂ ਵੀਡੀਓ ਦੀ ਸਮਾਪਤੀ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ, ਜੈ ਮਾਤਾ ਦੀ।